आजकल बहुत पार्शलिटी होती है इस मामले। मम्मी बिल्कुल परेशान हो जाते शॉपिंग करने वाले, कपड़े की लो जुतियां की लो। लो जी नोनू नु पसंद आ गई है। असि खड़े आ रजौरी गार्डन मार्केट दे विच ते कुड़ी मिली जिहड़ी बैग बेच रही है, तीन तीन बैग ने। असि लिफ्ट दे विच बंद हो गए, सानू कोई बचा लो इत्थे आ के। असि किद्दां निकलांगे इत्थों दी? हेलो गाइस, वेलकम बैक टू माय चैनल। की हाल चाल है तुहाडा सारिआं दा? आसा है कि तुसी सारे जाने बिल्कुल ठीक ठाक होवोगे, तंदुरुस्त होवोगे। अज शाहबाज सिंह अपने वास्ते कुछ शॉपिंग करने वास्ते चलिया, शूज लैण वास्ते चलिया। वो आप ही दसदा पिया रजौरी गार्डन मार्केट जा रहा है, ते आ शाहबाज सिंह की शॉपिंग करदा है अते बीबियां की शॉपिंग करदियां ने तुहानूं दिखाने आ, ते किसे खास मकसद वास्ते शॉपिंग हो रही है। ते हुण आपां चले आ किथे? रजौरी गार्डन। किथे शर्मा गई हूं शॉपिंग कर। लो जी शाहबाज सिंह जरा पहुंच चुके हैं शॉपिंग करने वास्ते। आ बीबी बोलन लग गई उत्ते, हैं क्या बीबी जी? चुप कर जो, असी भी कुछ बोलना है। लो जी शाहबाज सिंह एंड पापा असी बाजार दे विच पहुंच चुके हैं, ठीक है, शॉप दे विच भी आ गए हैं। तो शाहबाज सिंह हुण शूज़ लेगा इत्थे आके। किहड़े शूज़ पसंद आए शाहबाज सिंह नूं? चलो चलो दिखाओ किहड़े शूज़ पसंद आए। आ देखो एडे वड्डे वड्डे शूज़ ने ते शाहबाज सिंह नूं पसंद आ गए ने। इह वाले लैणे आ? ओह निक्कर भी पसंद आ गई है। लै मम्मी निक्कर भी पसंद आ गई आके नूं। सब कुछ आ रहा है पसंद। नाल लगानी है इत्थे, नाल लगा के फिर बैठे गई है। चलो हम इदा हैलो भी करते सारे। हेलो गाइस। आ जी शाहबाज सिंह की मम्मी, ये बगैर गल दे दुर दुर फिरी जा रही है। बगैर गल दे नहीं, तो कपड़े लभ रहे हैं शाहबाज लई। नोनी बोतल बेड़ा तरजे। अच्छा जी वाली नोनी बोतल, ए पता कदों मिलदी है? जदों बेबी स्कूल जांदे ने तां मिलदी है। हजे कोरोना ने स्कूल बंद कीते हो, जे स्कूल खुलणगे फिर लै ली नोनी बोतल। कपड़े दे नाल काका वी साडा सेल दे उत्ते लग चुके आ, बह गया इत्थे जिते कपड़े पे ने, काका सज गया इत्थे नाल। शाहबाज सिंह दी कमीज पवा के ट्राई हो रही है, पूरी आंदी कि नहीं आंदी? ये बटन खोल के पुतू है ना, इधर दीन दुनिया दे भूआ जी भी आए हुए ने। दीन दुनिया दे ओ हां जी की लभदे पे हो? ओ किथे वड़ गए? आ वेखो किथे वड़िया होया। चल बाहर निकल, चल आ, चल चलिए, मम्मी चली गई, चल चल चल। आ थल्ले वड़ गया सी उत्थे 90 सेंटीमीटर। आ गई सुदर्शन चक्कर जो कोई भी चीज वेखो ना उन्हूं बड़े प्यार दे नाल बड़े आराम नाल वेखीदा, ठीक है, जोर जोर दी नहीं हिलाईदा, नहीं तो फिर खराब हो जांदी है। ना जिथे भी जा रहा हिला दिंदा कपड़े सारे, तो मैं उन्हूं समझा रहा आराम आराम नाल वेखिया कर। मैं बुला रहा कहिंदा नहीं मम्मी आएगी फिर गल बनेगी। ओ मम्मी जाके लभ ला काके नूं, नहीं तो उन्हें गवाचा रहना ही। कोई नहीं जो मर्जी करी जाओ, मेरा व्लॉग तो बन ही रहा। ਤੁਹਾਡੇ ਵਲੌਗ ਲਈ ਘੁੰਮਦੇ ਰਹੀਏ ਅਸੀਂ, ਹੈ ਸਮਾਨ ਨਾ ਲਈ ਆਪਣਾ। ਆ ਨਵੀਂ ਗਿਲ ਤਾਂ ਸੁੱਜੀ ਇਹਨੂੰ, ਕੱਪੜਿਆਂ ਦੇ ਥੱਲੇ ਜਾ ਕੇ ਛੁਪ ਗਿਆ। ਆਵੇ ਕਿੱਥੇ ਛੁਪ ਗਈ?
ਪਿੱਛੇ ਕੁਝ ਹੈ ਤੇ ਨਹੀਂ ਨੋਨੂ ਕਿੱਥੇ ਚੁੱਪ ਗਿਆ ਚੱਲ ਬਾਹਰ ਆ ਜਾ ਆ ਜਾ ਆ ਜਾ ਆਓ ਆ ਜਾ ਆ ਜਾ ਚੱਲ ਅਸੀਂ ਖੇਡਣ ਨਹੀਂ ਆਏ ਦੇ ਉਹ ਲੰਮਾ ਪੈ ਗਿਆ हाँ जी असि खाली हाथ जा रहे हैं शॉपिंग शुपिंग इतो कोई नहीं हुई हैगी भाई गए सी कपड़े लैन लिया कुछ नहीं गाना गा सकते हैं खाली हाथ आए थे हम खाली हाथ जाएंगे कपड़े लेके हम नहीं जाएंगे खाली हाथ तो नहीं जाएंगे कुछ तो घर लेके जाएंगे अभी भी दुकान च बढ़िया सी कुछ नहीं मिले इन्होंने वो वाली शॉप से कुछ नहीं मिला जो इसका मतलब ये था कि पूरी मार्केट से नहीं मिलेगा अच्छा फुहारा लगाया है कुछ ना कुछ तो मिलेगा अब पीछे देखो फुहारा लग रहे ना थोड़ी देर बाद पानी भी आएगा पानी भी निकलता थोड़ी देर बाद लगता पसंद आया अच्छा अच्छा लगा था लो जी नोनू पसंद आ गई है ਸ਼ਹਿਬਾਜ਼ ਸਿੰਘ ਨੂੰ ਪਸੰਦ ਆ ਗਏ ਵੇਖੋ ਕਿ ਬੈਠਾ ਹੋਇਆ ਆਰਾਮ ਨਾਲ ਪਾ ਕੇ ਸ਼ਹਿਬਾਜ਼ ਸਿੰਘ ਨੂੰ ਤਾਂ ਪਸੰਦ ਆ ਗਏ ਨੇ ਪਰ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਏ ਪਰ ਮੈਂ ਇਹਨੂੰ ਲੈਣ ਤੋਂ ਮਨਾ ਨਹੀਂ ਕਰਾਂਗਾ ਪਤਾ ਕਿਉਂ ਕਿਉਂਕਿ ਹਰ ਬੰਦੇ ਦੀ ਚੋਇਸ ਜਿਹੜੀ ਹੁੰਦੀ ਹੈ ਨਾ ਆਪਣੀ ਆਪਣੀ ਹੁੰਦੀ ਹੈ ਅਤੇ ਸਾਨੂੰ ਆਪਣੀ ਚੋਇਸ ਜਿਹੜੀ ਕਿਸੇ ਉੱਤੇ ਥੁੱਪਣੀ ਨਹੀਂ ਚਾਹੀਦੀ ਪਿੱਛੇ ਬੀਬੀ ਸਿਰ ਲਾ ਰਹੇ ਨੇ ਓਕੇ ਸਾਡੇ ਵਿੱਚ ਵੀ ਆਈ ਹੁੰਦਾ ਇਹਨਾਂ ਦੀ ਬੜੀ ਸਾਰੀ ਚੀਜ਼ਾਂ ਮੈਨੂੰ ਪਸੰਦ ਨਹੀਂ ਆਉਂਦੀਆਂ ਮੇਰੀ ਖਰੀਦੀ ਬੜੀ ਸਾਰੀ ਚੀਜ਼ਾਂ ਇਹਨਾਂ ਨੂੰ ਪਸੰਦ ਨਹੀਂ ਆਉਂਦੀਆਂ ਚੋਇਸ ਅਲੱਗ ਅਲੱਗ ਅਸੀਂ ਖੜੇ ਆ ਜੀ ਰਜੌਰੀ ਗਾਰਡਨ ਮਾਰਕੀਟ ਦੇ ਵਿੱਚ ਅਤੇ ਕੁੜੀ ਮਿਲੀ ਜਿਹੜੀ ਬੈਗ ਵੇਚ ਰਹੀ ਹੈ ਤਾਂ ਤਿੰਨ ਤਿੰਨ ਬੈਗ ਨੇ ਸ਼ਾਬਾਸ਼ ਤੇ ਉਹਦੀ ਮੰਮੀ ਵਾਸ਼ਰੂਮ ਗਏ ਨੇ ਤੇ ਅਸੀਂ ਬਾਹਰ ਖਲੋਤੇ ਹੋਏ ਆ ਬੈਗ ਲੈ ਲਓ ਲੈ ਲਓ ਫਿਰ ਬੈਗ ਲੈ ਲਓ ਜਿਹੜਾ ਲੈਣਾ ਹੈ ਬੈਗ ਵੇਖੋ ਕਿੰਨੇ ਆ ਰਹੇ ਨੇ ਰੀਜ਼ਨੇਬਲ ਰੇਟ ਹਾਂਜੀ ਆ ਗਏ ਹੋ ਹਾਂ ਹਲਕੇ ਹੋ ਗਏ ਹੋ ਓਕੇ ਸੁਸੂ ਚੁਚੂ ਕਰ ਲੈ ਕਾਕੇ ਨੇ ਨਹੀਂ ਕੀਤਾ ਨਹੀਂ ਕੀਤਾ ਉਹ ਤੁਹਾਡਾ ਬੇੜਾ ਪੈ ਜੇ ਕੀ ਕਰਕੇ ਆਏ ਹੋ ਤੁਹਾਡੀ ਮੰਮੀ ਕਿਹੜੀ ਕੀਤਾ ਪਾਲਾ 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 ਚੱਲ ਫਟਾਫਟ ਪਾਲਾ ਉਹਦੀ ਸ਼ਕਲ ਦੇਖ ਜਰਾ ਕੱਢੋ ਕੱਢੋ ਨਹੀਂ ਦੇਖਦੇ ਦੂਸਰਾ ਵਾਲਾ ਬੇਬੀ ਕਹ ਰਿਹਾ ਨੋ ਨਹੀਂ ਲੱਗ ਰਿਹਾ ਸ਼ੂਜ਼ ਹਾਂ ਉਹ ਦੂਜਾ ਵਾਲਾ ਬੇਬੀ ਕਹ ਰਿਹਾ ਪਾਲਾ ਪਾਲਾ ਛੇਤੀ ਪਾਲਾ ਛੇਤੀ ਪਾਲਾ ਮਸਾਂ ਕਾਕੇ ਦਾ ਸਾਈਜ਼ ਮਿਲਿਆ ਬਸ ਇਹਨੂੰ ਪਸੰਦ ਆ ਜੇ ਹੁਣ ਦੇਖਿਆ ਨੋਨੇ ਵਾਲੇ ਸ਼ੂਜ਼ ਮਿਲ ਗਏ ਨਾ ਜੇ ਤੂੰ ਪਾਉਂਦਾ ਨਾ ਫਿਰ ਤੈਨੂੰ ਨੋਨੇ ਵਾਲੇ ਸ਼ੂਜ਼ ਕਿਵੇਂ ਮਿਲਨੇ ਸੀ ਹੈ ਪਸੰਦ ਆ ਗਏ ਨਾ ਹੁਣ ਹਾਂ ਹੁਣ ਪਸੰਦ ਆ ਗਏ ਨੇ ਪਹਿਲਾਂ ਪਾ ਨਹੀਂ ਸੀ ਰਿਹਾ ਇੰਨੀ ਦੇਰ ਹੋ ਗਈ ਲਓ ਜੀ ਸ਼ਾਬਾਸ਼ ਸਿੰਘ ਤੇ ਪੈਂਚਰ ਹੋ ਚੁੱਕਿਆ ਸ਼ਾਬਾਸ਼ ਸਿੰਘ ਨੂੰ ਆ ਗਈ ਹੈ ਨੀਂਦ ਸ਼ਾਬਾਸ਼ ਸਿੰਘ ਥੱਕ ਗਿਆ ਹੈ ਟਰਾਈ ਕਰ ਕਰਕੇ ਵਿਚਾਰਾ ਚਾਰ ਦੁਕਾਨਾਂ ਦੇ ਉੱਤੇ ਸ਼ੂਜ਼ ਪਾ ਪਾ ਕੇ ਵੇਖਦਾ ਰਿਹਾ ਕਿਤੇ ਇਹਦਾ ਨਾਪ ਨਹੀਂ ਸੀ ਮਿਲਦਾ ਜੇ ਨਾਪ ਮਿਲ ਜਾਂਦਾ ਸੀਗਾ ਤੇ ਪਸੰਦ ਨਹੀਂ ਸੀ ਆਉਂਦਾ ਜੇ ਸ਼ੂਜ਼ ਪਸੰਦ ਆ ਜਾਂਦਾ ਸੀਗਾ ਤੇ ਨਾਪ ਨਹੀਂ ਸੀ ਮਿਲਦਾ ਬਸ ਇਹਨਾਂ ਚੱਕਰਾਂ ਦੇ ਵਿੱਚ ਵਿਚਾਰਾ ਪਿਆ ਰਿਹਾ ਤੁਹਾਨੂੰ ਵੇਖੋ ਇਹ ਕਰਦਾ ਕੀ ਪਿਆ ਸ਼ੀਸ਼ੇ ਤੋਂ ਪਾਰੀਆਂ ਲਈ ਜਾ ਰਿਹਾ ਮੈਂ ਸ਼ਾਬਾਜ਼ ਨੂੰ ਇੱਕ ਗੱਲ ਕਹਿੰਦਾ ਪਿਆ ਮੈਂ ਕਿਹਾ ਸ਼ਾਬਾਜ਼ ਉਹ ਪਿੱਛੇ ਵੇਖੋ ਆਂਟੀ ਨੂੰ ਇੰਜ ਲੱਗ ਰਿਹਾ ਜਿਵੇਂ ਇਹਨੇ ਗੋਭੀ ਦੇ ਫੁੱਲ ਰੱਖੇ ਹੋਣ ਦੋ ਉੱਤੋਂ ਦੀ ਉਹਨੇ ਵਾਲ ਵਾਲੇ ਹੋਣੇ ਸ਼ਾਬਾਜ਼ ਨੇ ਕਲੀਅਰ ਕਰ ਦਿੱਤਾ ਮੇਰੀ ਨਾਨੀ ਜਿਹੜੀ ਉਹ ਮਿੱਠੀ ਹੈ ਤੇ ਕੋੜੀ ਨਾਨੀ ਜਿਹੜੀ ਉਹ ਟਿਊਨ ਹੈਗੀ ਹੈ ਬਾਹਰ ਆ ਗਏ ਆ ਤੇ ਬਾਹਰ ਆ ਕੇ ਮੈਨੂੰ ਪਤਾ ਕੀ ਕਹਿੰਦਾ ਪਿਆ ਕਹਿ ਰਿਹਾ ਡਾਕਟਰ ਅੰਕਲ ਨੇ ਕੱਲ ਮੇਰੇ ਇੰਜੈਕਸ਼ਨ ਲਾਇਆ ਸੀਗਾ ਕਦੋਂ ਲਾਇਆ ਇੰਜੈਕਸ਼ਨ ਡਾਕਟਰ ਅੰਕਲ ਨੇ ਰੋਈ ਕੀਤੀ ਸੀਗੀ
ਕਦੋਂ ਕਿਤੇ ਸੀ ਰੋਈ ਮਾਮਾ ਮੈਂ ਕੋਣ ਸੁਣਾਇਆ ਉਹ ਤੁਹਾਡਾ ਬੇੜਾ ਤਰਜੇ ਫਿਰ ਰੋਈ ਕਿਤੇ ਫਿਰ ਨਹੀਂ ਲਾਇਆ ਮੈਨੂੰ ਨਹੀਂ ਲਾਇਆ ਸੀ ਅੱਛਾ ਕਹਿ ਰਿਹਾ ਡਾਕਟਰ ਅੰਕਲ ਨੇ ਮੈਨੂੰ ਇੰਜੈਕਸ਼ਨ ਲਾਇਆ ਕਹਿੰਦਾ ਫਿਰ ਕਹਿੰਦਾ ਮੈਂ ਰੋਈ ਰੋਈ ਕੀਤੀ ਚੱਲਿਆ ਕਿੱਥੇ ਆ ਸ਼ਾਬਾ ਸਿੰਘ ਨੂੰ ਫਲੂਦੇ ਵਾਲੀ ਆਈਸਕ੍ਰੀਮ ਲੈ ਕੇ ਦਿੱਤੀ ਹੈ ਖਾਂਦਾ ਨਹੀਂ ਪਿਆ ਕਹਿ ਰਿਹਾ ਉਹਦੇ ਵਿੱਚ ਮੈਗੀ ਹੈਗੀ ਆ ਫਲੂਦੇ ਨੂੰ ਮੈਗੀ ਬਣਾਤਾ ਇਹਨੇ ਤੇ ਰੋਈ ਰੋਈ ਕਰ ਰਿਹਾ ਸੀ ਇੰਨੀ ਦੇਰ ਸ਼ਾਬਾ ਸਿੰਘ ਹੈ ਇਹ ਵਿਚਾਰਾ ਨਾ ਦਰਅਸਲ ਵਿੱਚ ਥੱਕ ਗਿਆ ਹੈਗਾ ਬਹੁਤ ਜ਼ਿਆਦਾ ਕਦੋਂ ਦਾ ਤੇ ਘੁੰਮੀ ਜਾ ਰਿਹਾ ਸ਼ਾਬਾਸ਼ ਸਿੰਘ ਨੇ ਗਨ ਲੈ ਲਈ ਹੈ ਜੀ ਹੁਣ ਸ਼ਾਬਾਸ਼ ਸਿੰਘ ਨੂੰ ਕਾਲੀ ਪਈ ਹੋਈ ਹੈ ਤੇ ਇਹਦੀਆਂ ਗੋਲੀਆਂ ਕੱਢ ਕੇ ਚਲਾਣੀਆਂ ਨੇ ਘਰ ਜਾ ਕੇ ਚਲਾਵਾਂਗੇ ਗੋਲੀਆਂ ਰੱਖ ਲਈਏ ਬਈ ਕਾਕਾ ਕਹਿ ਰਿਹਾ ਰੱਖ ਲਓ ਹਾਊਸ ਜਾ ਕੇ ਕਰਾਂਗੇ ਜੋ ਕਰਨਾ ਇੱਥੇ ਨਹੀਂ ਤਾਂ ਕੰਮ ਖਰਾਬ ਹੋ ਜਾਏਗਾ ਸਿਆਣਾ ਹੈ ਕਾਕਾ ਸਾਡਾ ਹੋਰ ਕੀ ਕਾਕੇ ਦੀ ਗੋਲੀ ਕਿਤੇ ਗੁੰਮ ਹੀ ਨਾ ਜਾਵੇ ਲਓ ਜੀ ਫਾਈਨਲੀ ਅਸੀਂ ਆਪਣੀ ਗੱਡੀ ਦੇ ਵਿੱਚ ਆ ਕੇ ਬਹਿ ਗਏ ਹਾਂ ਅਤੇ ਸ਼ਾਬਾਸ਼ ਸਿੰਘ ਵੀ ਆ ਗਿਆ ਵੈਸੇ ਇਹ ਵਿਚਾਰਾ ਰੋਈ ਜਾ ਰਿਹਾ ਸੀਗਾ ਪਰ ਸੁੱਤਾ ਸੁੱਤਾ ਨਹੀਂ ਹੈਗਾ ਇਹ ਕੁਛ ਵੀ ਤੇ ਇਸ ਟਾਈਮ ਚੱਲਦੀ ਪਈ ਹੈ ਛੱਲੀ ਥੋੜਾ ਜਿਹਾ ਖਾ ਪੀ ਕੇ ਔਰ ਮੇਨਲੀ ਗਨ ਲੈ ਕੇ ਗਨ ਲੈਣ ਤੋਂ ਬਾਅਦ ਕਾਕਾ ਬਿਲਕੁਲ ਠੀਕ ਹੋ ਗਿਆ ਸੀ ਟਾਈਮ ਸਰ ਅਸੀਂ ਘਰ ਆ ਗਏ ਹਾਂ ਮੀਂਹ ਪੈਣਾ ਸ਼ੁਰੂ ਹੋ ਗਿਆ ਆਹ ਦੇਖ ਜਿਹੜੀ ਆ ਬੰਦੂਕ ਹੈ ਨਾ ਇਹ 'ਚ ਕਰਨਾ ਪਤਾ ਕੀ ਹੈ ਸਿਖਾਵਾਂ ਨਾ ਇੱਕ ਵਾਰੀ ਮੇਰੇ ਕੋਲ ਸਿੱਖ ਲਾ ਫਿਰ ਕਰ ਲਈ ਇੱਕ ਤਾਂ ਮੁੰਡਾ ਸਿੱਖਦਾ ਨਹੀਂ ਕਾਲੀ ਇਹਨੂੰ ਇੰਨੀ ਹੈ ਨਾ ਵਿੱਚ ਪਾਉਣ ਦੀ ਚੱਲ ਪਾ ਲਾ ਪਾ ਲਾ ਠੀਕ ਹੈ ਇੱਦਾਂ ਪੈ ਗਈ ਪਰ ਹੁਣ ਤੂੰ ਇਹਨੂੰ ਚਲਾਏਂਗਾ ਨਾ ਗੋਲੀ ਨੂੰ ਇੱਦਾਂ ਚੱਲੇਗੀ ਨਹੀਂ ਹੈ ਕਿਵੇਂ ਚੱਲੇਗੀ ਇਹਨੂੰ ਪਹਿਲਾਂ ਇੱਦਾਂ ਖਿੱਚਣਾ ਪਏਗਾ ਪਿੱਛੋਂ ਦੀ ਇੱਦਾਂ ਖਿੱਚੇਗਾ ਨਾ ਫਿਰ ਚੱਲੇਗੀ ਫਿਰ ਜਦੋਂ ਤੂੰ ਚਲਾਏਂਗਾ ਨਾ ਫਿਰ ਇੱਦਾਂ ਚੱਲ ਜਾਏਗੀ ਉਹ ਦੇਖ ਚੱਲੀ ਨਾ ਇੱਦਾਂ ਚੱਲੇਗੀ ਹੈ ਲਓ ਜੀ ਕਾਕੇ ਦੀ ਨਵੀਂ ਗਨ ਆ ਗਈ ਹੈ ਹੁਣ ਕਾਕਾ ਗਾਣਾ ਗਾਏਗਾ ਖੱਬੀ ਸੀਟ 'ਤੇ ਬੰਦੂਕ ਰੱਖਦਾ ਹੁਣ ਹੁਣ ਇੱਦਾਂ ਦਬਾ ਦੇ ਓ ਗਿਆ ਗਿਆ ਨਾ ਚੱਲ ਗਈ ਨਾ ਲਓ ਜੀ ਅਸੀਂ ਆ ਗਏ ਹਾਂ ਮਾਰਕੀਟ ਤੋਂ ਸੈਰ ਸਪਾਟਾ ਕਰਕੇ ਸ਼ਾਬਾਸ਼ ਸਿੰਘ ਆਪਣੇ ਸ਼ੂਜ਼ ਲੈ ਆਇਆ ਨਾ ਹਾਂ ਸ਼ਾਬਾਸ਼ ਸਿੰਘ ਦੇ ਸ਼ੂਜ਼ ਜਿਹੜੇ ਨੇ ਉਹ ਮਿਲ ਗਏ ਨੇ ਅਤੇ ਸ਼ਾਬਾਸ਼ ਸਿੰਘ ਨੇ ਰੋਈ ਰੋਈ ਵੀ ਕੀਤੀ ਉੱਥੇ ਐਕਿਮ ਵੀ ਖਾ ਲਈ ਹੈ ਸਭ ਕੁਛ ਕਰ ਲਿਆ ਅਤੇ ਬੰਦੂਕ ਵੀ ਲੈ ਆਇਆ ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਹਾਂ ਬੰਦੂਕ ਮਾਰ ਦੇਈ ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਜੇ ਸਾਡੀ ਵੀਡੀਓ ਚੰਗੀ ਲੱਗੀ ਹੈ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਹੈ ਜੇ ਯੂਟਿਊਬ ਚੈਨਲ 'ਤੇ ਨਵੇਂ ਹੋ ਸਬਸਕ੍ਰਾਈਬ ਕਰ ਦਿਓ ਬੈਲ ਆਈਕਨ ਦਬਾ ਦਿਓ ਆਲ 'ਤੇ ਕਲਿੱਕ ਕਰਿਓ ਸ਼ਾਬਾਸ਼ ਸਿੰਘ ਹੁਣ ਬਾਏ ਬਾਏ ਕਹੇਗਾ ਚਲੋ ਜੀ ਨੈਕਸਟ ਵਲੌਗ ਦੇ ਵਿੱਚ ਮਿਲਾਂਗੇ ਟਾਟਾ ਬਾਏ ਬਾਏ